चिट्टा चोला सीवे दर्जी नहीं बुलेंदा ढोले दी मर्जी। चिट्टा चोला सीवे दर्जी नहीं बुलेंदा ढोले दी मर्जी। चिट्टा चोला तो के न चोड़ो छेती करो कंजरो बच्ची टोरो। चिट्टा चोला सीवे दर्जी पठाना बच्ची टोरो। मैं तो परदेसी नहीं बुलेंदा ढोले दी मर्जी। चिट्टा चोला सीवे दर्जी नहीं बुलेंदा ढोले दी मर्जी। साढ़े ड्रामे वेवे के खा पैंदियां हो। चिट्टा चोला सीवे दर्जी स्वागरा बुढ़ी कहते कुंडी लाओ बारो लाके बच गई। चिट्टा चोला सीवे दर्जी नहीं भुलेंदा ढोले दी मर्जी। मिठी वाली लेडी भी कहते चोले नू लगे तारे चिट्टे चोले नू लगे तारे ए दी अम्मी छत उते चीका मारे। चिट्टा चोला सीने दर्जी शर्मगाड़ी मेरा उस्ताद जी मारू तू चीका मरवा रही। लाने ताड़ी जिंदगी ते बगैर तो क्या है ओए लोका दी बच्चियां ने चाण चा के अपने मुंह काले करा ले जे। हमको क्या पता हम तो लोरी। चिट्टा चोला सीवे दर्जी नहीं भुलेंदा। अपने प्यो ने कोठे तो धक्का देते मैं कोठे तो क्यों धक्का देता कहते ड्यू ने किया तो क्या किया। चिट्टा चोला सीवे दर्जी नहीं भुलेगा आप बीवी के नाल सुता। चिट्टा चोला सीवे दर्जी चिट्टा चोला ते चिट्टा चोला चिट्टा चोला ओ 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 चिट्टा। मैं तुम्हारे घर आ गया हूँ। ये की है पठान कपड़ा उतार ले। चोला ते चिट्टा चोला चिट्टा चोला ओ बिंडा बड़ा गंजा चिट्टा चिट्टा चोला। तू चिट्टा चोला रहन दे तू हुण चोला रहन दे हुण तू के चिट्टा चोला साडा काम ही गंजे पहचान नहीं हूं तू हूं रहा ना क्या चिट्टा चोला हूं तू क्या बड़ा गंजा सीवे दर्जी चिट्टे चोले नू के दियो वेला बैठा एक साबण दे दियो। चिट्टा चोला सीवे दर्जी अजी खाए चिट्टा चोला चिट्टा चोला ते चिट्टा चोला चिट्टा चोला ते तेरी मारा चोला चिट्टा चोला मलंगनी चोले पांदी भाई मलंगनी तेरी अम्मी। हां जी एक्सक्यूज मी मलंगनी सी ते तू है ना आज तक तेरा अब्बा ही नहीं लब्बा। मेरी मां अच्छी सी भी हुंदी है पता नहीं
ਜਾਂ ਬਸ ਮੇਰੀ ਮਾਂ ਦਾ ਬੰਦਾ ਕਿੱਥੇ ਲੱਭਣਾ ਸੀ ਮੇਰੀ ਅੰਮੀ ਡਾਂਸਰ ਸੀ ਨਾ ਪਾਇ ਚੌਧਰੀ ਉਹਦਾ ਨਾਮ ਸੀ ਜਾਨ ਕਾਲਾ ਚੋਲਾ ਆਪਣਾ ਜੀਵੇ ਸਰਦੀ ਚਿੱਟੇ ਚੋਲੇ ਨੂੰ ਲੱਗਾ ਕੁੰਡਾ ਚਿੱਟੇ ਚੋਲੇ ਨੂੰ ਲੱਗਾ ਕੁੰਡਾ ਚਿੱਟੇ ਚੋਲੇ ਕੁੰਡਾ ਖਲੋਤਾ ਜੇ ਕੰਜਰਾਂ ਦਾ ਮੁੰਡਾ ਓਏ ਚਿੱਟਾ ਚੋਲਾ ਸੀਵੇ ਦਰਜ਼ੀ ਜਿਹੜਾ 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 ਕਹਿੰਦਾ ਆਪ ਹੀ ਹੁੰਦਾ ਅੱਛਾ ਜੀ ਜਾਨ ਨੂੰ ਗੱਲ ਸੁਣੋ ਅੱਲਾ ਦਾ ਸ਼ੁਕਰ ਹੈ ਮਾਪੇ ਦੀ ਦੁਆ ਹੈ ਕੀ ਮਤਲਬ ਯਾਰ ਬਾਤ ਤੋਂ ਸੁਣੇ ਆਪ ਦਾ ਨਾਮ ਕੀ ਗੱਲ ਲੱਖਾਂ ਮੁਸਲਮਾਨ ਖੁਸ਼ ਕਰਕੇ ਸੋਨੇ ਪਾਗਲਾ ਸਾਡੇ ਵਰਗਾ ਕੋਈ ਖੁਸ਼ ਨਹੀਂ ਹੋਣਾ ਐ ਉਹ ਤੇ ਠੀਕ ਹੈ ਤੁਹਾਡਾ ਨਾਮ ਕੀ ਹੈ ਚਿੱਟੇ ਚੋਲੇ ਨੂੰ ਲੱਗਾ ਤੋਲਾ ਚਿੱਟੇ ਉਹ ਕਦੀ ਕੁੰਡਾ ਲਗਾਤਾ ਕਦੀ ਤਾਰਾ ਲਗਾਤਾ ਕੀ ਕਰਦਾ ਖਾਣਾ ਖਰਾਬ ਕਰਦਾ ਮੇਰਾ ਤੂੰ ਚੋਸਤਾ ਨਾ ਮੇਰੀ ਤੁੰਨੀ ਕੇ ਬਾਟ ਖੋਲ ਜਾਂਦੇ ਆ ਤੂੰ ਚੌਂਕੀਦਾਰ ਨਾ ਤੇਰੇ ਹਿਸਾਬ ਨਾਲ ਲਾਂਡੀ ਕਦੀ ਕੁੰਡਾ ਕਦੀ ਤਾਲਾ ਓ ਮੇਰੀ ਚਿੱਟੇ ਚੋਲੇ ਨੂੰ ਲੱਗਾ ਗੰਜਾ ਚਿੱਟੇ ਚੋਲੇ ਨੂੰ ਲੱਗਾ ਤਾਲਾ ਐ ਖਲੋਤਾ ਜੇ ਪੂਰੇ ਹਾਲ ਦਾ ਸਾਲਾ ਓਏ ਓ ਸਾਲਾ ਪੂਰੇ ਹਾਲ ਦਾ ਸਾਲਾ ਓਏ ਓਏ ਓ ਚਾ ਸਾਲਿਆ ਮੇਰੇ ਸਾਹ ਨੂੰ ਕਹਿ ਰਹੇ ਹਾਂ ਜਾਂ ਕਰ ਪੁੱਛੇ ਇੱਕ ਮਿੰਟ ਜਰਾ ਗੱਲ ਸੁਣੋ ਤੁਹਾਡਾ ਨਾਂ ਕੀ ਹੈ ਲੈਲਾ ਅੱਛਾ ਲੈਲਾ ਮੈਨੂੰ ਪਿਆਰ ਨਾਲ ਕਹਿੰਦੇ ਨੇ ਜੀ ਬਖਸ਼ੂ ਚੜ੍ਹਦੇ ਇਸ ਗੱਲ ਨੂੰ ਅੱਛਾ ਜਾਨ ਇਹ ਦੱਸੋ ਮੈਂ ਤੁਹਾਨੂੰ ਇਹ ਦੱਸਣਾ ਚਾਹ ਰਿਹਾ ਸਾਂ ਮੈਂ ਸ਼ਾਦੀ ਕਰਾਂਗੀ ਕਿਸੇ ਇੰਜੀਨੀਅਰ ਨਾਲ ਤੁਹਾਡੇ ਮੁਕੱਦਰ ਅੱਛਣ ਮੈਂ ਇੰਜੀਨੀਅਰ ਆ ਓਏ ਅੱਲੋ ਜੀ ਅੱਛਾ ਮੈਂ ਇੰਜੀਨੀਅਰ ਆ ਇੰਜੀਨੀਅਰ ਮੈਂ ਮੰਡੀ 'ਚ ਛੋਟੇ ਆਲੂ ਤੇ ਵੱਡੇ ਆਲੂ ਵੱਖਰੇ ਵੱਖਰੇ ਕਰੇਨਾ ਆਏ ਮੈਂ ਛੁਟਕੇ ਜਾਵਾਂ ਅਰਬੀ ਆਇਆ ਵੇ ਕੱਜਿਆ ਹੋਇਆ ਮੈਂ ਤੂੰ ਕੱਦੂ ਪਾਣੇ ਆ ਜਾ ਪਾਣੇ ਆ ਗਾਨੂ ਪਾਣੀ ਹਾਂਜੀ ਮੈਂ ਅਸਲ ਮੇ ਸ਼ਾਦੀ ਪੜ੍ਹੀ ਲਿਖੀ ਲੜਕੀ ਸੇ ਕਰਨਾ ਚਾਹਤਾ ਹਾਂ ਪੜ੍ਹੀ ਲਿਖੀ ਦੇ ਮਾਸ਼ਾਅੱਲਾ ਪੜ੍ਹੀ ਲਿਖੀ ਕੁੜੀ ਤੇ ਫਾਇਦੇ ਬੜੇ ਨੇ ਉਹਨੂੰ ਕੁਝ ਨਾ ਦੱਸੋ ਉਹਨੂੰ ਸਭ ਪਤਾ ਹੁੰਦਾ ਐ ਤੁਸੀਂ ਅੰਗਰੇਜ਼ ਨਹੀਂ ਵੇਖੀ ਪਤਲੀ ਪਤਲੀ ਕੁੜੀਆਂ ਹੁੰਦੀਆਂ ਨੇ ਐ ਵੱਡੇ ਵੱਡੇ ਐਂਜਲ ਸੀ ਦੇ ਟਰਾਲੇ ਚਲਾਉਂਦੀਆਂ ਨੇ ਤੇ ਇਹਨਾਂ ਦੀਆਂ ਪਿੰਡੂ ਔਰਤਾਂ ਅੱਲਾ ਮਾਫ ਕਰੇ ਘਰ ਚ ਆਲੂ ਮੁੰਗਰੇ ਪਕਾ ਕੇ ਥੱਕ ਜਾਂਦੀਆਂ ਆਪੇ ਪੱਖਾ ਤੇ ਛੱਡੋ ਕਿਹੜੀ ਬਾਤ ਕਰ ਪੜ੍ਹੀ ਲਿਖੀ ਔਰਤ ਹਾਏ ਪੜ੍ਹੀ ਲਿਖੀ ਔਰਤ ਨਹਾਏਗੀ ਟੱਬ ਤੇ ਵੀ ਥੋੜਾ ਸ਼ੈਂਪੂ ਪਾ ਕੇ ਥੋੜਾ ਨਮਕ ਪਾ ਕੇ ਉਹਦਾ ਸਟਾਈਲ ਹੀ ਵੱਖਰਾ ਤੇ ਇਹਨਾਂ ਦੀਆਂ ਪੇਂਡੂ ਔਰਤਾਂ ਵਿਹੜੇ 'ਚ ਦੋ ਮੰਜੀਆਂ ਖਿਲਾਰ ਕੇ ਉਹ ਵੀ ਬਗੈਰ ਰੋਣੀਆਂ ਹਾਏ ਕੋ ਕੋਈ ਨਾ ਆਵੇ ਮਾਧਾ ਦੀ ਪਈਆ ਪੜ੍ਹੀ ਲਿਖੀ ਔਰਤ ਵਾਲ ਵੀ ਸੁਕਾ ਕੇ ਅੰਦਰੋਂ ਟਾਵਲ ਫਾੜ ਕੇ ਇਸ ਤਰ੍ਹਾਂ ਇਸ ਤਰ੍ਹਾਂ ਤੇ ਇਹਨਾਂ ਦੀਆਂ ਔਰਤਾਂ ਵਾਲ ਸੁਕਾਉਣੇ ਔਰ ਛੱਤ ਚੜ੍ਹ ਕੇ ਧੁੱਪ ਦੇ ਵਿੱਚ ਪੜ੍ਹੀ ਲਿਖੀ ਔਰਤ ਡਾਕਟਰ ਕੋਲ ਵੀ ਜਾ ਸਕਦੇ ਡਾਕਟਰ ਪਲੀਜ਼ ਸੰਜੀਵ ਇਲਗਿਰ ਬੱਚਾ ਹੈਂਡਸਮ ਸਮਾਰਟ ਕੁੱਤਰ ਤੇ ਇਹਨਾਂ ਦੀਆਂ ਪੇਂਡੂ ਔਰਤਾਂ ਅਵੇ ਬਸ਼ੀਰ ਛੇਤੀ ਆ ਅਵੇ ਤੇਰੀਆਂ ਕੀਤੀਆਂ ਪੜ੍ਹੀ ਲਿਖੀ ਔਰਤ ਸੋਏਗੀ ਚੁੱਕ ਸੋ ਕੇ ਕੋ ਸ਼ਮੀਮ ਉੱਠੋ ਸ਼ਮੀਮ ਹਾਂ ਪਾਸਾ ਲੈ ਮੈਂ ਪਾਸਾ ਬੰਦੇ ਨੇ ਪਾਇਲ ਮੈਂ ਉਠਾਣਾ ਜੀ ਸ਼ਮੀਮ ਹਾਂ ਸਾਲ ਹੈ ਨਹੀਂ ਆਂਦਾ ਫਿਰ ਆ ਲੈ ਖਰਚਾ ਲੈ ਕੋ ਸ਼ਮੀਮ ਉਠੋ ਸ਼ਮੀਮ ਹਾਂ ਸ਼ਮੀਮ ਸ਼ਮੀਮ ਐਸੇ ਹੀ ਰਹੋ ਸ਼ਮੀਮ ਜੀ ਉਠੋ ਨਾ ਉੱਠ ਗਈ ਉੱਠ ਗਈ ਉੱਠ ਗਈ ਤੇ ਇਹਨਾਂ ਦੀਆਂ ਪੇਂਡੂ ਔਰਤਾਂ ਸੋਹਣਾ ਹੀ ਅਜੀਬ ਹੈ ਚਿੱਟਾ ਹੁੰਦਾ ਨੀ ਜਿਹੜਾ ਤੂੰ ਕਰ ਚਿੱਟਾ ਚੋਲਾ ਫਕੀਰਾਂ ਦੇ ਹੁੰਦੇ ਨੇ ਗੰਦੇ ਹੋਏ ਰਹਿੰਦੇ ਨੇ
ਬੇਗਮ ਸ਼ਾਦੀ ਕੀ ਹੈ ਤਮੀਜ਼ ਨਾਲ ਗੱਲ ਕਰੀ ਸਾਰਿਆਂ ਨੇ ਤਾਂ ਮੈਂ ਤੇਰੀ ਉਹ ਭੈਣ ਕੱਢਾਂਗੀ ਜਿਹੜੀ ਡੱਬਾ ਪੈ ਗਈ ਵੜ ਲਈ ਅਸੀਂ ਮੈਮਰੀ ਕਾਰਡ ਹੀ ਦੇ ਆ ਉਹ ਤਾਂ ਮੇਰੇ ਪਾਸ ਹੈ ਸਾਲਿਆ ਮੇਰੀਆਂ ਸ਼ਰਮ ਯਾਰ ਨਹੀਂ ਮਾਰਦੇ ਬੱਚੇ ਤੇਰੇ ਕੋਲ ਤਾਂ ਮੈਂ ਨਹੀਂ ਕਹਿੰਦਾ ਮੈਂ ਮਰਦੀ ਸੀ